नमस्कार, मैं रिश पपौल आज के समाचारों में आपका स्वागत करती हूं। पेश है आज के मुख्य समाचार। अमृतसर में अकाली दल की ओर से दिल्ली के मुख्यमंत्री श्री अरविंद केजरीवाल के खिलाफ किया गया पुतला फूंक प्रदर्शन। कैप्टन सरदार अमरिंदर सिंह जागो पंजाब मुहिम पर अज्ञात लोगों की ओर से किया गया जानलेवा हमला। अमृतसर में जोड़ा फाटक के पास मिली जली हुई लाश, पुलिस ने किया 174 के तहत केस दर्ज। अब खबरें विस्तार से। अमृतसर में 3 तारीख से आम आदमी पार्टी की ओर से युवा मैनिफेस्टो जारी किया गया था, लेकिन उनको ये नहीं पता था कि ये मैनिफेस्टो उनके गले की हड्डी बन जाएगा। वहीं इस मैनिफेस्टो के पहले पन्ने पर सचखंड श्री हरिमंदर साहिब की तस्वीर पर उनका चुनाव चिन्ह तथा दूसरी तरफ इस मैनिफेस्टो की श्री गुरु ग्रंथ साहिब के साथ तुलना करना अब भारी पड़ रहा है। वहीं इस संबंध में आज अमृतसर अकाली दल की ओर से दिल्ली के मुख्यमंत्री के खिलाफ पुतला फूंक प्रदर्शन किया गया। इस मौके पर ओम प्रकाश ने कहा कि दिल्ली के मुख्यमंत्री पंजाब में दोबारा आए तो उनको हमारे आक्रोश का सामना करना पड़ेगा और हम उनके खिलाफ पंजाब में प्रदर्शन भी करेंगे। आज का जो रोष नजारा केजरीवाल के खिलाफ किया गया, क्योंकि इन्होंने सारे हिंदुस्तानी पंजाबियों ने देश के विच लोगों दी मना नूं भावना नूं फट लाई है कि गोल्डन टेंपल जिहदियां कि भावना सारी दुनिया नाल मिली हुई हैं, उहदे फोटो के उपर भी झाड़ू लाया, थले भी झाड़ू लाया। ਉਹ ਹਮੇਸ਼ਾ ਅਨਮਚੋਰ ਪਰਸਨ ਹੈ ਕਿ ਜਿਹੜਾ ਕਿ ਹਰ ਗਲਤੀ ਦੀ ਗਲਤੀ ਕਰਦਾ ਪਿਆ। ਜੇ ਅੰਮ੍ਰਿਤਸਰ ਮਾਫ਼ੀ ਮੰਗਣ ਵੀ ਆਏ, ਉਹਦਾ ਕਰਾ ਕੀਤਾ ਜਾਏਗਾ, ਕਾਲੀਆਂ ਝੰਡੀਆਂ ਦਿਖਾਈ ਜਾਣਗੀਆਂ ਕਿ ਇਹੋ ਜਿਹੇ ਮੂਰਖ ਬੰਦੇ ਦੀ ਨੋ ਐਂਟਰੀ ਹੋਣੀ ਚਾਹੀਦੀ। ਧੰਨਵਾਦ। ਅੱਜ ਉਹਨਾਂ ਦਾ ਪੁਤਲਾ ਸਾੜਿਆ ਜੀ, ਤੇ ਨਾ ਉਹਨਾਂ ਦਾ ਪਿੱਟ ਸਿਆਪਾ ਕੀਤਾ, ਨਾ ਉਹਨਾਂ ਦੀ ਵਾਕਆਊਟ। पंजाब प्रदेश कांग्रेस कमेटी की ओर से पंजाब के प्रधान तथा अमृतसर के सांसद कैप्टन सरदार अमरिंदर सिंह और SC/ST कमीशन के उप चेयरमैन डॉक्टर राजकुमार वेरका जी के दिशा निर्देशों के अनुसार श्री राजीव सहगल को पंजाब प्रदेश कांग्रेस कमेटी का सेक्रेटरी नियुक्त किया गया। इस अवसर पर डॉक्टर राजकुमार वेरका के ग्रह पर डॉक्टर राजकुमार वेरका ने उन्हें पुष्प गुच्छ से तथा फूलमाला पहनाकर सेक्रेटरी पद का नियुक्ति पत्र सौंपा। इस मौके पर श्री राजीव सहगल ने पत्रकारों से बातचीत करते हुए कहा कि उन्हें जो जिम्मेदारी सौंपी गई है उसे वे तन मन से निभाएंगे। साथ ही उन्होंने कहा कि आने वाले 2017 के चुनाव में कांग्रेस को ही जिताएंगे। इस अवसर पर अजय कुमार, संकल्प सहगल, बॉबी चौहान, विकास दत्त, रोहित पुरी, कवि मिंटू आदि उपस्थित थे। देखो, राजीव सहगल पार्टी ਦੇ ਬਹੁਤ ਸੀਨੀਅਰ ਲੀਡਰ ਹੈ, ਡੈਡੀਕੇਟਡ ਵਰਕਰ ਹੈ, ਜਿਨ੍ਹਾਂ ਨੇ ਆਪਣਾ ਜੀਵਨ NSUI ਤੋਂ, ਯੂਥ ਕਾਂਗਰਸ ਤੋਂ ਲੈ ਕੇ ਔਰ ਸੀਨੀਅਰ ਕਾਂਗਰਸ ਤੱਕ ਸ਼ੁਰੂ ਕੀਤਾ ਹੈ। ਮੈਂ ਸਮਝਣਾ ਕਿ ਜਿਹੜਾ ਪਾਰਟੀ ਨੇ ਮਾਨ ਸਨਮਾਨ ਬਖਸ਼ਿਆ ਇਹ ਬਹੁਤ ਚੰਗੀ ਗੱਲ ਹੈ। ਮੈਂ ਸੋਨੀਆ ਗਾਂਧੀ ਜੀ ਦਾ, ਰਾਹੁਲ ਗਾਂਧੀ ਜੀ ਦਾ ਔਰ ਕੈਪਟਨ ਅਮਰਿੰਦਰ ਸਿੰਘ ਜੀ ਦਾ ਬਹੁਤ ਧੰਨਵਾਦ ਕਰਦਾ। ਮੈਂ ਜੀ ਪਹਿਲੇ ਖਾਸ ਤੌਰ ਤੇ ਸੋਨੀਆ ਗਾਂਧੀ ਜੀ ਦਾ, ਰਾਹੁਲ ਗਾਂਧੀ ਜੀ ਦਾ, ਆਦਰਨੀਯ ਕੈਪਟਨ ਅਮਰਿੰਦਰ ਸਿੰਘ ਜੀ ਦਾ ਔਰ ਖਾਸ ਤੌਰ ਮੇਰੇ ਵੱਡੇ ਭਰਾ ਡਾਕਟਰ ਰਾਜਕੁਮਾਰ ਵੇਰਕਾ, ਜਿਨ੍ਹਾਂ ਦੀ ਅਸ਼ੀਰਵਾਦ ਦੇ ਨਾਲ ਮੈਨੂੰ ਨਿਯੁਕਤੀ ਮਿਲੀ ਹੈ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅੰਮ੍ਰਿਤਸਰ ਸ਼ਹਿਰ ਵਾਸੀਆਂ ਦਾ ਵੀ ਬਹੁਤ ਧੰਨਵਾਦ ਜੀ, ਜਿਨ੍ਹਾਂ ਮੈਨੂੰ ਸਹਿਯੋਗ ਕੀਤਾ ਔਰ ਖਾਸ ਤੌਰ ਤੇ ਜਿੱਤੇ ਹੋਏ ਪਾਰਟੀ ਦੀ ਦਿੱਤੀ ਹੋਈ ਡਾਇਰੈਕਸ਼ਨ ਹੈ, ਆਉਣ ਵਾਲੇ ਚੋਣਾਂ ਦੇ ਵਿੱਚ ਤਗੜੇ ਹੋ ਕੇ ਕਾਂਗਰਸ ਨੂੰ ਜਿੱਤ ਹਾਸਲ ਕਰਾਵਾਂਗੇ ਔਰ ਤਗੜੇ ਵੋਟਾਂ ਨਾਲ ਜਿਤਾ ਕੇ ਰਾਹੁਲ ਗਾਂਧੀ, ਸੋਨੀਆ ਗਾਂਧੀ, ਕੈਪਟਨ ਅਮਰਿੰਦਰ ਸਿੰਘ ਦਾ ਹੱਥ ਮਜ਼ਬੂਤ ਕਰਾਂਗੇ। ਧੰਨਵਾਦ। ਜੈ ਹਿੰਦ। पंजाब प्रदेश कांग्रेस के प्रधान कैप्टन सरदार अमरिंदर सिंह की ओर से शुरू की गई जागो पंजाब मुहिम के अंतर्गत हाथी गेट पर आयोजित भव्य रैली पर कुछ अज्ञात लोगों की ओर से बोतलें और ईंट के साथ हमला कर दिया गया तथा वह मौके से फरार हो गए। इस घटना में 3 लोग घायल हो गए हैं, जिन्हें पास के हॉस्पिटल में दाखिल करवाया गया है। पार्षद और यूथ कांग्रेसी नेता सरदार गुरिंदर सिंह ऋषि की अध्यक्षता में आयोजित जागो पंजाब कार्यक्रम हो रहा था। शाम 7 बजे शुरू हुए कार्यक्रम के बाद जब प्रोग्राम आगे बड़ा तो लगभग 8:15 बजे के करीब अंधेरे का लाभ उठाकर अज्ञात लोगों की ओर से हमला कर दिया गया। तब कार्यक्रम लगभग समाप्त होने ही वाला था, जिसके बाद उपस्थित लोगों की ओर से अज्ञातों का पीछा करने का प्रयास किया गया, लेकिन वे असफल रहे। मामला भी कांग्रेस पार्टी का गुरिंदर सिंह ऋषि जिहड़ा है, वो जागो पंजाब की एक रैली करा रहा सी हाथी गेट चौक दे विच। जदों कि रैली खत्म होने लगी, उस तो बाद कोई अननोन पर्सन आए जिन्हों ये जानते नहीं है, कहते भी मगर भी भजे हैं पर उन्होंने जानते नहीं, जिन्हों ये जानते नहीं है ये कहते हैं भी हम उन्होंने पता लगेगा किसी का पता, अं तुम इतला देवे, लेकिन अं तरह मौके पर पहुंचे हैं, मौके पर वेरीफाई कर रहे हैं, जिड़ी भी गलबात सामने आएगी वो बनती कानूनी कार्रवाई जो हक की की जाएगी। जो असी मुहिम जी जागो पंजाब जागो के तहत दूसरी अपना रैली कर रहे थे हाथी गेट विखे, आप रैली खत्म करके अजे थले उतरने लगे ही घट्टो घट्ट अणपछाते बंद ने घट्टो घट्ट भी दर्जना के हिसाब से बोतल चलाइया, जिंद मेरे 3 कार्यकर्ता साढ़े जख्मी हो गए हैं, जिन्हें मेरा एक कजन भी है जिन्हें गले से सट लगी, अख से बड़ी गंभीर सट लगी और एक तो सिर से बहुत गंभीर सट लगी।
ਮੈਂ ਉਹਨਾਂ ਅਣਪਛਾਤੇ ਬੰਦਿਆਂ ਨੂੰ ਅਤੇ ਉਹਨਾਂ ਲੀਡਰਾਂ ਨੂੰ ਜਿਹੜੀ ਬੈਕ ਐਂਡ ਦੇ ਉੱਤੇ ਉਹਨਾਂ ਦੀ ਸਪੋਰਟ ਕਰ ਰਹੇ ਨੇ, ਮੈਂ ਵੰਗਾਰਨਾ ਚਾਹੁੰਦਾ, ਮੈਂ ਚੈਲੰਜ ਕਰਨਾ ਚਾਹੁੰਦਾ ਕਿ ਤੁਸੀਂ ਇਹੋ ਜਿਹੀਆਂ ਹਰਕਤਾਂ ਕਰਨੀਆਂ ਬੰਦ ਆ ਜਾਓ। ਮੈਂ ਸੱਚ ਨੂੰ ਅੱਗੇ ਲੈ ਕੇ ਆਵਾਂਗਾ ਅਤੇ ਸੱਚ ਹਰ ਹਾਲਤ 'ਚ ਲੋਕਾਂ ਅੱਗੇ ਪੇਸ਼ ਹੋਏਗਾ। ਔਰ ਮੈਂ ਸਟੇਜ 'ਤੇ ਵੀ ਸੱਚ ਹੀ ਦਿਖਾ ਰਿਹਾ ਸੀ, ਮੈਨੂੰ ਨਹੀਂ ਪਤਾ ਇਹ ਕਿਹਨੇ ਕੀਤਾ, ਵਿਰੋਧੀ ਪਾਰਟੀ ਨੇ ਕੀਤਾ ਕਿ ਆਪਣੀਆਂ ਕਾਲੀਆਂ ਭੇਡਾਂ ਨੇ ਕੀਤਾ, ਪਰ ਹਮਲਾ ਸਾਡੇ 'ਤੇ ਹੋਇਆ ਜ਼ਰੂਰ। ਇਸ ਦਾ ਮੈਂ ਕੱਲ੍ਹ ਖੁਲਾਸਾ ਕਰਾਂਗਾ ਪ੍ਰੈਸ ਕਾਨਫਰੰਸ ਕਰਕੇ, ਕੱਲ੍ਹ ਮੈਂ ਇਸਦਾ ਪੂਰਾ ਉੱਪਰ ਖੁਲਾਸਾ ਕਰਾਂਗਾ। ਰਿਹਾ ਸੀ ਜੋਸ਼ੀ ਦੇ ਖਿਲਾਫ ਜੋ ਉਹਨਾਂ ਨੇ ਇਸ ਟਾਈਮ ਦੇ ਵਿੱਚ ਕੀਤਾ, ਸਬੂਤਾਂ ਸਨੇ ਬੋਲ ਰਹੇ, ਮੈਨੂੰ ਹਾਈਕੋਰਟ ਨੇ ਬਰੀ ਕੀਤਾ 307 'ਚੋਂ। ਸ਼ਾਇਦ ਉਹਨਾਂ ਨੂੰ ਇਹ ਚੀਜ਼ ਸਮਝ ਨਹੀਂ ਲੱਗੀ, ਮੈਂ ਤਰਨਚੁੱਕ ਦੇ ਖਿਲਾਫ ਬੋਲ ਰਿਹਾ ਸੀ, ਮੈਂ ਓਪੋਜੀਸ਼ਨ ਦੇ ਖਿਲਾਫ ਬੋਲ ਰਿਹਾ ਸੀ, ਅਤੇ ਸ਼ਾਇਦ ਓਪੋਜੀਸ਼ਨ ਨੇ ਹਮਲਾ ਕਰਾਇਆ, ਤਾਂ ਮੈਂ ਤਾਂ ਇੱਥੋਂ ਤੱਕ ਕਹਿੰਦਾ ਕਿ ਹੋ ਸਕਦਾ ਕਾਲੀਆਂ ਭੇਡਾਂ ਨੇ ਹਮਲਾ ਕਰਾਇਆ ਹੋਵੇ, ਕਿ ਕੌਣ ਕਾਲੀਆਂ ਭੇਡਾਂ ਨੇ ਉਹ ਮੈਂ ਕੱਲ੍ਹ ਖੁਲਾਸਾ। ਅੱਜ ਕਾਦੀਆਂ ਕੀ ਜਮਾਤ ਅਹਿਮਦੀਆ ਕੀ ਤਰਫ ਸੇ ਈਦ ਮਿਲਨ ਪਾਰਟੀ ਕਾ ਆਯੋਜਨ ਕੀਆ ਗਿਆ, ਜਿਸ ਮੇਂ ਅਲੱਗ ਅਲੱਗ ਧਰਮੋਂ ਕੇ ਲੋਗੋਂ ਔਰ ਸਿਆਸਤਦਾਨ, ਰਾਜ ਮੰਤਰੀ ਸਰਦਾਰ ਸੇਵਾ ਸਿੰਘ ਸੇਖਵਾਂ, ਕਾਂਗਰਸ ਪੰਜਾਬ ਸਕੱਤਰ ਫਤਿਹ ਜੰਗ ਬਾਜਵਾ, ਲੋਕ ਭਲਾਈ ਯੁਵਾ ਦਲ ਕੇ ਪੰਜਾਬ ਪ੍ਰਦੇਸ਼ ਪ੍ਰਧਾਨ ਸਰਬਜੀਤ ਸਿੰਘ ਗਿੱਲ ਤਥਾ ਆਮ ਆਦਮੀ ਪਾਰਟੀ ਕੀ ਤਰਫ ਸੇ ਈਦ ਮਿਲਨ ਪਾਰਟੀ ਮੇਂ ਸ਼ਿਰਕਤ ਕੀ ਗਈ ਔਰ ਮੁਸਲਿਮ ਭਾਈਚਾਰੇ ਕੋ ਈਦ ਕੀ ਬਧਾਈ ਦੀ ਗਈ। ਔਰ ਮੈਂ ਇਸ ਗੱਲ ਵਿਸ਼ੇਸ਼ ਕਰਕੇ ਕਰਨੀ ਚਾਹਾਂਗਾ ਕਿ ਜਿੰਨੇ ਮੁਸਲਿਮ ਕੰਟਰੀ ਨੇ, ਵਿਸ਼ੇਸ਼ ਕਰਕੇ ਅਫਗਾਨਿਸਤਾਨ, ਪਾਕਿਸਤਾਨ, ਇਰਾਕ, ਇਰਾਨ, ਸੀਰੀਆ, ਜਿੱਥੇ ਕਿ ਹਮੇਸ਼ਾ ਹੀ ਅੱਗ ਦੀਆਂ ਲਪਟਾਂ ਬਣਦੀਆਂ ਰਹਿੰਦੀਆਂ, ਅਜਿਹੇ ਮੁਲਕਾਂ ਵਿੱਚ ਵੀ ਜਮਾਤ ਅਹਿਮਦੀਆ ਆਪਣਾ ਪ੍ਰੋਗਰਾਮ ਨਿਰੰਤਰ ਜਾਰੀ ਰੱਖ ਰਹੀ ਹੈ। ਅੱਗ ਦੇ ਵਿੱਚ ਰਹਿ ਕੇ ਆਪਣੇ ਆਪ ਨੂੰ ਬਚਾਉਣਾ ਬੜਾ, ਲੇਕਿਨ ਅੱਗ ਦੇ ਵਿੱਚ ਬਹਿ ਕੇ ਸ਼ਾਂਤੀ ਦਾ ਪ੍ਰਚਾਰ ਕਰਨਾ ਇਹ ਬਹੁਤ ਕਠਿਨ ਹੈ। ਲੇਕਿਨ ਜਿਸ ਢੰਗ ਨਾਲ ਇੱਕ ਮੁਸਲਮਾਨ ਜਮਾਤ ਹੋਣ ਦੇ ਨਾਤੇ ਸਾਰੇ ਮੁਸਲਮਾਨਾਂ ਤੋਂ ਇੱਕ ਵੱਖਰੀ ਸੋਚ ਰੱਖ ਕੇ ਇਨਸਾਨੀਅਤ ਨੂੰ ਪਿਆਰ ਅਤੇ ਮੁਹੱਬਤ ਦਾ ਸੁਨੇਹਾ ਦੇਣਾ ਆਪਣੇ ਆਪ ਵਿੱਚ ਇੱਕ ਨਵੇਕਲੀ ਅਤੇ ਬਹੁਤ ਵੱਡੀ ਇਤਿਹਾਸਿਕ ਗੱਲ ਆ। ਪਰਮਾਤਮਾ ਕਰੇ, ਅੱਲਾਹ ਤਾਲਾ ਕਰੇ, ਇਹਨਾਂ ਦੀ ਇਹ ਸੋਚ ਸਾਰੇ ਸੰਸਾਰ ਵਿੱਚ ਪ੍ਰਬਲ ਹੋਵੇ। ਮੈਂ ਈਦ ਇਸ ਜਿਹੜੀ ਅੱਜ ਇੱਥੇ ਫੰਕਸ਼ਨ ਹੋਇਆ ਉਸ 'ਤੇ ਸਾਰੇ ਦੁਨੀਆ ਭਰ ਦੇ ਮੁਸਲਿਮ ਭਾਈਚਾਰੇ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਇੱਕ ਮਹੀਨੇ ਦੇ ਰਮਜ਼ਾਨ ਦੇ ਪਵਿੱਤਰ ਮੌਕੇ ਤੋਂ ਬਾਅਦ ਅੱਜ ਦਾ ਜਿਹੜਾ ਇਹ ਪੈਗਾਮ ਹੈ ਦੁਨੀਆ ਭਰ 'ਚ ਜਿਹੜਾ ਮੁਸਲਮਾਨ ਔਰ ਸਾਰੀਆਂ ਕੌਮਾਂ ਆਪਸ ਮਿਲ ਜੁਲ ਕੇ ਰਹਿਣ ਦਾ, ਜਿੱਦਾਂ ਕਿ ਸਾਡੇ ਅਹਿਮਦੀਆ ਜਮਾਤ ਹਮੇਸ਼ਾ ਇਹ ਪ੍ਰੀਚ ਕਰਦੇ ਨੇ, ਲਵ ਫੋਰ ਆਲ, ਹੇਟਰਡ ਫੋਰ ਨਨ, ਉਸ ਦਾ ਇਹ ਸਹੀ ਮਹੀਨੇ ਦੇ ਵਿੱਚ ਇੱਕ ਚਾਨਣ ਮਨਾਰ ਹੈ ਕਾਦੀਆਂ। ਔਰ ਕਾਦੀਆਂ ਸ਼ਹਿਰ ਦੇ ਵਿੱਚ ਜਿਹੜਾ ਇਹ ਪੈਗਾਮ ਵਰਲਡ ਓਵਰ ਜਾ ਰਿਹਾ, ਮੈਂ ਸਮਝਦਾ ਇਸ ਦਾ ਬਹੁਤ ਸਾਰਾ ਲਾਹਾ ਸਾਨੂੰ ਸਿੱਖਣ ਲਈ ਸਾਨੂੰ ਅਹਿਮਦੀਆ ਜਮਾਤ ਤੋਂ ਮਿਲਦਾ ਹੈ। ਔਰ ਸਾਨੂੰ ਸਾਰਿਆਂ ਨੂੰ ਆਪਸ ਦੇ ਵਿੱਚ ਇਸੇ ਤਰੀਕੇ ਨਾਲ ਹੀ ਪਿਆਰ ਮੁਹੱਬਤ ਨਾਲ ਰਹਿਣਾ ਚਾਹੀਦਾ ਔਰ ਦੁਨੀਆ ਭਰ ਦੇ ਵਿੱਚ ਪਿਆਰ ਮੁਹੱਬਤ ਦਾ ਪੈਗਾਮ ਦੇਣਾ ਚਾਹੀਦਾ। ਅੱਜ ਸੁਬਹਾ ਅੰਮ੍ਰਿਤਸਰ ਕੇ ਜੋੜਾ ਫਾਟਕ ਕੇ ਪਾਸ ਚਲੀ ਹੋਈ ਲਾਸ਼ ਬਰਾਮਦ ਹੋਈ, ਜਿਸ ਕੇ ਸਿਰ ਪਰ ਚੋਟ ਕੇ ਨਿਸ਼ਾਨ ਵੀ ਹੈ। ਵਹੀਂ ਰੇਲਵੇ ਪੁਲਿਸ ਨੇ ਮੌਕੇ ਪਰ ਪਹੁੰਚ ਕਰ ਲਾਸ਼ ਕੋ ਕਬਜ਼ੇ ਮੇਂ ਲਿਆ ਔਰ ਪੋਸਟਮਾਰਟਮ ਕੇ ਲਈ ਭੇਜ ਦਿਆ ਗਿਆ ਹੈ। ਪੁਲਿਸ ਅਧਿਕਾਰੀ ਨੇ ਇਸ ਸੰਬੰਧੀ ਜਾਣਕਾਰੀ ਦੇਤੇ ਹੋਏ ਬਤਾਇਆ ਕਿ ਉਨ੍ਹੇ ਸੁਬਹਾ ਸੂਚਨਾ ਮਿਲੀ ਥੀ, ਜਿਸ ਕੇ ਬਾਅਦ ਵੇ ਮੌਕੇ ਪਰ ਪਹੁੰਚੇ, ਸਾਥ ਹੀ ਕਿਹਾ ਕਿ ਅਭੀ ਤੱਕ ਲਾਸ਼ ਕੀ ਪਹਿਚਾਣ ਨਹੀਂ ਹੋ ਪਾਈ ਹੈ। ਇਸ ਮਾਮਲੇ ਮੇਂ 174 ਕੇ ਤਹਿਤ ਕੇਸ ਦਰਜ ਕਰ ਲਿਆ ਗਿਆ ਹੈ ਔਰ ਆਸ ਪਾਸ ਕੇ ਲੋਗੋਂ ਸੇ ਪੁੱਛਤਾਛ ਕੀ ਜਾ ਰਹੀ ਹੈ। ਕਰ ਰਿਹਾ ਤਰਦੇਸ਼ ਵਹਿ, ਤੇ ਮੈਂ ਹੁਣ ਮੌਕੇ ਤੇ ਪਹੁੰਚਿਆ, ਮੈਂ ਐਸ ਤੋਂ ਜੀ ਆਰ ਪੀ ਅੰਮ੍ਰਿਤਸਰ ਬਣਦੀ ਕਾਰਵਾਈ ਕਰ ਰਿਹਾ, ਡੌਗਸ ਕਾਰਡ ਮੰਗਾ ਕੇ ਆਈਡੈਂਟੀਫਿਕੇਸ਼ਨ ਕਰਾ ਰਿਹਾ ਤੇ ਬਾਕੀ ਇਹਦੀ ਸ਼ਨਾਖਤ ਕਰ ਰਿਹਾ। ਮੁਲਾਜ਼ਮ ਲੈ ਜਾ 6:00 ਸਿਰ ਤੇ ਲੱਗੀ ਪ੍ਰਤੀਤ ਹੁੰਦੀ ਸਾਹਮਣੇ ਆਉਂਦੀ ਆ, ਬਾਕੀ ਇਹ 302 ਦਾ ਪਰਚਾ ਦੇ ਰਿਹਾ। ਅਜੇ ਹੁਣ ਤੱਕ ਨਹੀਂ ਪਛਾਣ ਹੋਈ, ਬਾਕੀ ਮੁਹੱਲਿਆਂ 'ਚ ਮੁਲਾਜ਼ਮ ਅਸੀਂ ਪੁਲਿਸ ਪਾਰਟੀਆਂ ਟੀਮਾਂ ਬਣਾ ਕੇ ਭੇਜਦੇ ਹਾਂ ਵੀ ਸ਼ਨਾਖਤ ਹੋ ਸਕੇ ਤਾਂ ਜੋ ਜਿਹੜੀ ਇਹਦੀ ਤਬਦੀਸ ਚੰਗੀ ਤਰ੍ਹਾਂ ਹੋ ਸਕੇ। ਹੁਣ ਅਸੀਂ 302 'ਚ ਪਰਚਾ ਦੇ ਰਹੇ। ਅੰਮ੍ਰਿਤਸਰ ਕੇ ਥਾਣਾ ਕੰਟੋਨਮੈਂਟ ਮੇਂ ਭਗਵਾਨ ਵਾਲਮੀਕ ਲੋਕ ਭਲਾਈ ਸੇਵਾ ਸੋਸਾਇਟੀ ਇੰਡੀਆ ਰਜਿਸਟਰ ਪੰਜਾਬ ਪ੍ਰਧਾਨ ਸੁਖਚੈਨ ਸਿੰਘ ਕੀ ਤਰਫ ਸੇ ਇੱਕ ਪ੍ਰੈਸ ਕਾਨਫਰੰਸ ਕੀ ਗਈ, ਜਿਸ ਮੇਂ ਉਨ੍ਹਾਂਨੇ ਜਾਣਕਾਰੀ ਦੇਤੇ ਹੋਏ ਬਤਾਇਆ ਕਿ ਉਨਕੇ ਸਾਥ ਪੁਲਿਸ ਕਰਮਚਾਰੀਆਂ ਦੁਆਰਾ ਧੱਕੇਸ਼ਾਹੀ ਕੀ ਗਈ ਹੈ। ਇਸ ਸੰਬੰਧੀ ਉਨ੍ਹਾਂਨੇ ਸਭ ਇੰਸਪੈਕਟਰ ਕੋ ਮੰਗ ਪੱਤਰ ਵੀ ਸੌਂਪਾ ਔਰ ਮੰਗ ਕੀ ਹੈ ਕਿ ਉਨ੍ਹੇ ਇਨਸਾਫ ਦਿਲਾਇਆ ਜਾਏ। ਮੈਂ ਭਗਵਾਨ, ਮੇਰਾ ਨਾਮ ਸੁਖਚੈਨ ਸਿੰਘ, ਮੈਂ ਭਗਵਾਨ ਵਾਲਮੀਕ ਲੋਕ ਭਲਾਈ ਸੇਵਾ ਸੁਸਾਇਟੀ ਤੋਂ ਪੰਜਾਬ ਪ੍ਰਧਾਨ, ਅਤੇ ਕੱਲ੍ਹ ਕਿਸੇ ਦਰਖਾਸਤ ਸੰਬੰਧੀ ਮੈਂ SHO ਸਾਹਿਬ ਨੂੰ ਮਿਲਣ ਆਇਆ, ਅਤੇ ਮੈਂ SHO ਸਾਹਿਬ ਦੇ ਥਾਣੇ ਤੋਂ ਬਾਹਰ ਵੇਟ ਕਰ ਰਿਹਾ ਸੀ ਅਤੇ ਦੋ ਮੁਲਾਜ਼ਮ ਪ੍ਰੇਮ ਸਿੰਘ ਅਤੇ ਇੱਕ ਦੂਜੇ ਦਾ ਮੈਨੂੰ ਨਾਂ ਨਹੀਂ ਪਤਾ, ਉਹਨਾਂ ਸਾਨੂੰ ਪਹਿਲਾਂ ਤਾਂ ਕਿਹਾ ਥਾਣੇ 'ਚੋਂ ਬਾਹਰ ਜਾਓ, ਅਤੇ ਥਾਣੇ 'ਚੋਂ ਅਸੀਂ ਉਹਨਾਂ ਨੂੰ ਦੱਸਿਆ ਵੀ ਅਸੀਂ SHO ਸਾਹਿਬ ਨੂੰ ਮਿਲ ਕੇ ਜਾਣਾ, ਇਹਨੇ ਨਾ ਸਾਨੂੰ ਉਹਨਾਂ ਧੱਕਾ ਮਾਰੀਆਂ, ਗੰਦੀਆਂ ਗਾਲਾਂ ਕੱਢਣ ਦਾ ਪਏ, ਅਤੇ ਅਸੀਂ ਉਹਨਾਂ ਨੂੰ ਦੱਸਿਆ ਵੀ ਅਸੀਂ ਸੰਸਥਾ ਦੇ ਆਗੂ ਹਾਂ, ਅਤੇ ਉਹਨਾਂ ਕਿਹਾ ਵੀ ਸੰਸਥਾ ਤੁਹਾਡੀ ਸਾਨੂੰ ਰੋਟੀ ਖਾਣ ਨੂੰ ਦਿੰਦੀ, ਉਹ ਹੈ ਜਾਂ ਤੁਹਾਡੇ ਵਰਗੇ ਕਈ ਪ੍ਰਧਾਨ ਤੁਰੇ ਫਿਰਦੇ ਨੇ, ਅਸੀਂ ਤੁਹਾਨੂੰ ਟਿੱਚ ਜਾਣਦੇ ਹਾਂ, ਤੁਸੀਂ ਕੀ ਸਾਡਾ ਵਿਗਾੜ ਲਓਗੇ। ਇਹ ਨਾ ਕਹਿ ਕੇ ਮੈਂ ਅਸੀਂ ਥਾਣੇ 'ਚੋਂ ਬਾਹਰ ਆ ਗਿਆ।
ਅੱਜ ਅਸੀਂ ਇਹ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਅਸੀਂ ਇਹ ਮੰਗ ਕਰਦੇ ਵੀ ਇਹਨਾਂ ਦੇ ਜੋ ਵੀ ਇਹਨਾਂ ਵਧੀਕੀ ਕੀਤੀ ਆ ਉਹਨਾਂ ਤੋਂ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਸਾਨੂੰ ਇਨਸਾਫ਼ ਦਵਾਇਆ ਜਾਵੇ। ਜੇਕਰ ਅਸੀਂ ਇਹ ਕਾਰਵਾਈ ਨਾ ਹੋਈ ਤਾਂ ਅਸੀਂ ਆਪਣਾ ਪੁਲਿਸ ਕਮਿਸ਼ਨਰ ਸਾਹਿਬ ਨੂੰ ਮਿਲਾਂਗੇ, ਉਸ ਤੋਂ ਬਾਅਦ ਫਿਰ ਅਸੀਂ ਡੀਸੀ ਸਾਹਿਬ ਨੂੰ ਮਿਲ ਕੇ ਸੰਘਰਸ਼ ਕਰਾਂਗੇ। ਦੂਜੇ ਜੰਦੀ ਬੰਦੇ ਨੇ ਵਿਚਾਰ ਕਰਕੇ ਅਤੇ ਅਸੀਂ ਆਪਣਾ ਭੰਡਾਰੀ ਪੁਲ ਜਾਮ ਕਰਾਂਗੇ। ਪਰਮਜੀਤ ਸਿੰਘ ਬੰਡਾਲਾ, ਭਗਵਾਨ ਲੋਕ ਭਲਾਈ ਸੇਵਾ ਸੁਸਾਇਟੀ ਦੇ ਚੇਅਰਮੈਨ ਜੀ। ਉਹ ਮੇਰੇ ਪੰਜਾਬ ਪ੍ਰਧਾਨ ਦੇ ਨਾਲ ਕੱਲ ਪੁਲਿਸ ਨੇ ਬਸਲੁਕੀ ਕੀਤੀ ਆ ਤੇ ਬਿਲਕੁਲ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਕਿਉਂਕਿ ਜੇਕਰ ਸਾਨੂੰ ਨਾ ਨਿਆਂ ਮਿਲਿਆ ਤੇ ਅਸੀਂ ਉੱਚ ਅਧਿਕਾਰੀਆਂ ਨੂੰ ਮਿਲ ਕੇ ਜੋ ਵੀ ਬਣਦੀ ਕਾਰਵਾਈ ਜਾਂ ਕਿਸੇ ਤਰ੍ਹਾਂ ਦਾ ਵੀ ਸੰਘਰਸ਼ ਕਰਨ ਲਈ ਅਸੀਂ ਤਿਆਰ ਹੋਵਾਂਗੇ। ਮੈਂ ਵੀ ਬਤੌਰ ਡਿਸ਼ਨ ਐਸਐਚਓ ਕੰਮ ਕਰ ਰਿਹਾ, ਸਭ ਸਾਡੇ ਕੌਂਟਰ ਆਏ ਕੱਲ ਐਸਐਚਓ ਸਾਹਿਬ ਨੂੰ ਮਿਲਣ ਤੇ ਕਾਫੀ ਲੋਕ ਆਏ ਸੀ, ਕਾਫੀ ਰਸ਼ ਕੱਲ ਪਿਆ ਸੀ। ਹੋਰ ਸੇਵ ਅਫਸਰ ਕਿਸੇ ਮਸਲੇ ਦੀ ਕੋਸ਼ਿਸ਼ ਕਰ ਰਹੇ ਸੀ ਤੇ ਸੰਤਰੀ ਸਾਹਿਬ ਸਾਡੇ ਸ਼੍ਰੀ ਪ੍ਰੇਮ ਜੀ ਇਹ ਖੜੇ ਸੀ। ਚਲੋ ਇਹਨਾਂ ਕਿਤੇ ਕਹਿਦਾ ਵਾਰੀ ਵਾਰੀ ਮਿਲੋ ਆ ਕੇ, ਇਹੀ ਗੱਲ ਹੋਈ ਹੈ ਬਸ। ਬਾਕੀ ਅਸੀਂ ਜਿਹੜੀ ਹੈ ਸਨਮਾਨ ਪੱਤਰ ਦਿੱਤਾ ਇਹਦੀ ਅਸੀਂ ਵੈਰੀਫਾਈ ਕਰਾਂਗੇ, ਸਾਰੇ ਸੀਸੀਟੀਵੀ ਕੈਮਰੇ ਲੱਗੇ ਨੇ, ਅਸੀਂ ਬਿਲਕੁਲ ਇਹਦੀ ਸੱਚਾਈ ਸਾਹਮਣੇ ਆਉਂਦੇ, ਬਿਲਕੁਲ ਧੱਕਾ ਮੁੱਕੀ ਸਾਹਮਣੇ ਕੋਈ ਗੱਲ ਨਹੀਂ ਆਈ। ਇਹ ਜ਼ਰੂਰ ਕਿਹਾ ਹੋਏਗਾ ਸੰਤਰੀ ਨੇ ਵੀ ਵਾਰੀ ਵਾਰੀ ਆਓ ਅੰਦਰ ਰਸ਼ ਆ, ਐਸਾ ਤਾਂ ਸਾਹਮਣੇ ਤੁਹਾਡਾ ਨਾਂ ਅੰਦਰ ਭੇਜਤਾ, ਜਦੋਂ ਤੁਹਾਡੀ ਆਵਾਜ਼ ਪਏਗੀ ਤੁਹਾਨੂੰ ਤਾਂ ਮਿਲਾਤਾ ਜਾਵੇ। ਬਾਕੀ ਸਾਡੇ ਪੂਰੀ ਇਹਦੀ ਸੱਚਾਈ ਸਾਹਮਣੇ ਆਵੇਗੀ, ਸਾਡੇ ਸੀਸੀਟੀਵੀ ਲੱਗੇ ਨੇ ਪੂਰੀ, ਅਸੀਂ ਉਹਦੀ अमृतसर में अकाली दल की ओर से दिल्ली के मुख्यमंत्री श्री अरविंद केजरीवाल के खिलाफ किया गया पुतला फूंक प्रदर्शन। कैप्टन सरदार अमरिंदर सिंह जागो पंजाब मुहिम पर अज्ञात लोगों की ओर से किया गया जानलेवा हमला। अमृतसर में जोड़ा फाटक के पास मिली जली हुई लाश, पुलिस ने किया 174 के तहत केस दर्ज। इसी के साथ आज के समाचार समाप्त होते हैं, कल मिलेंगे कुछ ताज़ा तरीन खबरों के साथ, तब तक के लिए दीजिए इजाज़त।